जा महापुरुष खिंच के अर्थ भी करते हैं नमस्तं सो बन में, वो वाहिगुरु जिहड़ा है वो किसी नूं भी सो श्रेष्ठ बन बनावने दे विच चतर है, सियाणा है, उहदी मर्जी है। उन्हें वड्डे वड्डे चोर भी साध बनाए, जिदन वो अपनी मौज के घर च आ गया, कृपा दृष्टि के घर च आ गया, वड्डे वड्डे पापी भी उन्हें तारे। सतगुरु गुरबाणी च लिखते ने, क्या हंस क्या बगुला जाको नदर करे, जो तिस भावै नानका कागो हंस करे। धन गुरु नानक देव साहब कहिंदे जे उहदी मर्जी हो जाए कावां तो हंस बना दिंदा है, असाधा तो साध कर दिंदा है। एक बड़े उदासी संप्रदाय के प्रसिद्ध महापुरश होए ने संत सुरजन दास जी, उन्होंने कवितावां भी बड़िया सोहणियां लिखिया ने सूफी रंग च ते वेदांत रंग दे विच। उन्हां दी एक कविता बड़ी प्रसिद्ध है, यारी यारी सब को आख है विरला तोड़ निभावे, लावण सौखी ते चावण भारी जाने जो अजमाए, साबत सिदक जिन्हां दा सद ही सो यारी फल पाए। शब्द वेखो, साबत सिदक जिन्हां दा सद ही। हुण आम आशक बंदे ने कहना यह किहड़ी कविता वा, पर है कि संत की कविता है, यारी यारी सब को आखे विरला तोड़ निभाए, लावण सौखी ते चावण भारी जाने जो अजमाए, साबत सिदक जिन्हां दा सद ही सो यारी फल पाए। सुरजन दास ए भारी प्याला पी के कोई पचाए, अचर चरे तां सिद्ध होई सिद्धी ते बुद्ध पाई। उन्हां नूं जदों ब्रह्म ज्ञान की प्राप्ति हुई, उन्होंने फिर बड़ी डूंगी कलम चलाई, से शुद्ध स्वरूप पछाण लीता गया पख हिंदू ते मुसलमान वाला, ना मैनू कोई हिंदू कहो ते ना को हुण मुसलमान, क्यों ये हिंदू मुसलमान सब शरीर दे धर्म ने ते शरीर नाल ही खत्म हो जांदे। से शुद्ध स्वरूप पछाण लीता गया पख हिंदू ते मुसलमान वाला, ते अगे की कहिंदे आ, वर्ण आश्रम दा पिंजरा तोड़ दिता। ये जिहड़े वहम पाले आ ना शरीर दे, वहम पाले दे अधिआसियां ने, फलाने वर्ण दा जी, ये फलाने आश्रम दा, ये सारे दे अधिआस च आउंदे ने, क्यों ये देह दे धर्म ने। वर्ण आश्रम दा पिंजरा तोड़ दिता, रहा मजहब ना हुण दुकान वाला, ये दुकानदारियां, ये बिजनेस, ये जग सगलो धंधा, ये लैण देण, ये ठगियां ठोरियां, ये पखंडा वाले जिन्ने धर्म से, वर्ण आश्रम का पिंजरा तोड़ दिता। अगे वो बड़ा सोहना लिखते, जे मैं ना भुला दास ना भुले विसरे ना, तो की लिखते, असी पए हाँ राह बेहदियां दे, हद तो परे प्रकृति तो परे, जिहड़ा ब्रह्म है पार ब्रह्म, असी पए हाँ राह बेहदियां दे, हद तो परे। इहो जी कविता उन्होंने बड़ी सुंदर लिखी हुई है, गया डन वेद ते कुरान वाला, वेद ते कुरान दा जिहड़ा डन आ ना, सिमरत शास्त्र पुन पाप विचार दे, ये पुन पाप संत सुरजन दास कहिंदा मैनू नहीं हुण लगदा, इन्हां दा वेद पुराण दी जिहड़ी मर्यादा वा कर्म धर्म आ, ये मेरे ते लागू नहीं हुंदे। सुरजन दास ये मौज खलासियां दी लिया रस सर्प मकान वाला, जिहड़ा हर मकान शरीर दे विच बैठा है, जिहनूं दसवें पातशाह कहिंदे मकी तों ही हर मकान च बैठा, शरीर दे विच बैठा है, उहदा रस माणिया। तां इदां दे संत सुरजन दास जी होए ने उदासी संपर्दा, धन बाबा श्री चंद साहिब जी श्री गुरु नानक देव जी दे वड्डे सपुत्तर, उस संपर्दा विचों बड़े उच्च कोटी दे महात्मा सी। इन्हां दे जिहड़े मुरशद सी उन्हां दा नां सी टहल दास जी। संत टहल दास जी ने भंडारा किया, भंडारे वास्ते समान इकट्ठा किया, लंगर लाने सी, समागम होने सी। ये जिहड़े सुरजन दास जी सी, ये डाकू सी पहला बहुत वड्डे,
ਇਹਨਾਂ ਨੂੰ ਪਤਾ ਲੱਗ ਗਿਆ ਵੀ ਫਲਾਨੇ ਸਾਧ ਨੇ ਚੰਗਾ ਸਮਾਨ ਦੁੱਧ ਘਿਓ ਖੰਡ ਪੈਦਾ ਪੈਸਾ ਇਕੱਠਾ ਕੀਤਾ ਭੰਡਾਰੇ ਕਰਨ ਵਾਸਤੇ ਤੇ ਇਹਨਾਂ ਨੇ ਰਾਤ ਜਾ ਕੇ ਲੁੱਟਣਾ ਸ਼ੁਰੂ ਕਰ ਦਿੱਤਾ। ਸੰਤਾਂ ਨੂੰ ਆਵਾਜ਼ ਸੁਣੀ, ਸੰਤ ਟਹਿਲ ਦਾਸ ਜੀ ਉੱਠ ਪਏ, ਹੈ ਮਹਾਤਮਾ ਸੀ ਤਾਂ ਕਹਿਣ ਲੱਗੇ ਭਾਈ ਤੁਸੀਂ ਕੌਣ? ਕਹਿੰਦੇ ਜੀ ਅਸੀਂ ਚੋਰ ਡਾਕੂ ਧਾੜਵੀ, ਕੀ ਕਰਦੇ ਪਏ ਆ ਜੀ, ਤੁਹਾਡਾ ਸਮਾਨ ਲੁੱਟਦੇ ਪਏ। ਅਤੇ ਸੰਤ ਟਹਿਲ ਦਾਸ ਜੀ ਹੱਸ ਕੇ ਕਹਿਣ ਲੱਗੇ ਰੱਬ ਦੀ ਮੌਜ ਹੈ ਵੀ ਸਵੇਰੇ ਅਸੀਂ ਲੁਟਾਉਣਾ ਸੀ ਲੰਗਰ ਲਾ ਕੇ, ਤੁਸੀਂ ਪਹਿਲਾਂ ਹੀ ਆ ਗਏ ਲੁੱਟਣ ਰਾਤ। ਕਿਉਂ? ਸੰਤ ਤਾਂ ਉਹ ਹੈ ਜਿਹਨੂੰ ਹਰ ਜਗ੍ਹਾ ਪਰਮਾਤਮਾ ਹੀ ਦੇਖਦਾ। ਅਤੇ ਫਿਰ ਆਪ ਕਹਿਣ ਲੱਗੇ ਚੰਗਾ ਭਾਈ ਤੁਹਾਨੂੰ ਚੇਤਾ ਭੁੱਲ ਗਿਆ ਹੋਣਾ, ਫਲਾਨੀ ਜਗ੍ਹਾ ਫਲਾਨੀ ਸ਼ੈ ਪਈ ਉਹ ਵੀ ਲੈ ਜਾਓ, ਤੁਸੀਂ ਵੀ ਲੁੱਟਣਾ ਅਸੀਂ ਵੀ ਲੁਟਾਉਣਾ। ਇਸ ਗੱਲ ਦਾ ਅਸਰ ਬਹੁਤ ਪਿਆ। ਜਿਹੜਾ ਡਾਕੂਆਂ ਦਾ ਸਰਦਾਰ ਸੀ ਜਿਹਦਾ ਬਾਅਦ 'ਚ ਨਾਂ ਰੱਖਿਆ ਗਿਆ ਸੁਰਜਣ ਦਾਸ, ਉਦਾਸੀ ਸੰਪਰਦਾ ਮੁਤਾਬਕ, ਉਹ 'ਤੇ ਇੰਨਾ ਅਸਰ ਪਿਆ ਵੀ ਉਹਨੇ ਚਰਨ ਫੜ ਲਏ ਸੰਤ ਟਹਿਲ ਦਾਸ ਜੀ। ਸੰਤਾਂ ਨੇ ਸੋਚਿਆ ਵੀ ਇਹ ਹੁਣ ਕਾਬੂ ਆਇਆ ਵਾ, ਕਦੀ ਕਿਸੇ ਨੂੰ ਦੁੱਖ ਦਿੰਦਾ ਕਦੀ ਕਿਸੇ ਨੂੰ ਦੁੱਖ ਦਿੰਦਾ ਹੈ, ਇਹਨੂੰ ਸਾਧ ਬਣਾਈਏ। ਉਹਨੇ ਨਿਮਰਤਾ ਨਾਲ ਚਰਨ ਫੜ ਲਏ ਅਤੇ ਮਾਫ਼ੀ ਮੰਗਣ ਲੱਗ ਪਿਆ, ਮਹਾਰਾਜ ਗਲਤੀ ਹੋ ਗਈ ਖਿਮਾ ਕਰ ਦਿਉ। ਤਾਂ ਉਦਾਸੀਆਂ ਦੀ ਜਾਇਦਾਦ ਕੀ ਹੁੰਦੀ ਹੈ? ਇੱਕ ਚਿਮਟਾ ਅਤੇ ਲੱਕੜ ਦਾ ਧੂੰਆਂ, ਧੂੰਆਂ ਚੱਲਦਾ ਰਹਿੰਦਾ ਲੱਕੜਾਂ ਦਾ। ਅਸਲੀ ਉਦਾਸੀ ਦੀ ਤਾਂ ਜਾਇਦਾਦ ਇੰਨੀ ਕੀ ਹੁੰਦੀ ਹੈ? ਅੱਜ ਕੱਲ੍ਹ ਵੀ ਕਹਿੰਦੇ ਆ ਜੀ ਫਲਾਨਾ ਬਹੁਤ ਤਿਆਗੀ ਹੈ, ਫਲਾਨਾ ਬਹੁਤ ਵਿਰਾਗੀ ਹੈ। ਜਿਹੜਾ ਤਿਆਗੀ ਵਿਰਾਗੀ ਆ ਉਹ ਫਿਰ ਡੇਰਿਆਂ ਪਿੱਛੇ ਕਿਉਂ ਝਗੜਦਾ ਜੇ ਤਿਆਗੀ ਵਿਰਾਗੀ ਆ? ਤਿਆਗੀ ਵਿਰਾਗੀ ਤਾਂ ਫਿਰ ਭਾਵੇਂ ਦਰਖਤ ਥੱਲੇ ਬੈਠਾ ਰਹੇ, ਫਿਰ ਹੀ ਅਸਲੀ ਤਿਆਗੀ ਵਿਰਾਗੀ ਹੋਊਗਾ, ਭਾਵੇਂ ਜਿੱਥੇ ਮਰਜ਼ੀ ਬੈਠਾ ਰਹੇ। ਉੱਦਾਂ ਤਿਆਗੀ ਵੀ ਆ ਵਿਰਾਗੀ ਇਹ ਵੀ ਆ, ਪਰ ਝਗੜਾ ਵੀ ਕਰਨਾ, ਡੇਰਾ ਵੀ ਨਹੀਂ ਛੱਡਣਾ, ਗੁਰਦੁਆਰਾ ਵੀ ਨਹੀਂ ਛੱਡਣਾ। ਤਾਂ ਸੰਤਾਂ ਦੇ ਮਨ ਦੇ ਵਿੱਚ ਆਈ ਕਦੀ ਕਿਸੇ ਨੂੰ ਦੁੱਖ ਦਿੰਦਾ ਕਦੀ ਕਿਸੇ ਨੂੰ ਦੁੱਖ ਦਿੰਦਾ, ਇਹਦਾ ਭਲਾ ਕਰੀਏ। ਪਰ ਪਾਪ ਬੜੇ ਕੀਤੇ ਸੀ ਸੰਤਾਂ ਦੀ, ਆਪਣੇ ਸੁਭਾਅ ਹੁੰਦੇ ਨੇ, ਕਾਨੂੰਨ ਹੁੰਦੇ ਨੇ, ਉਹ ਆਪਦੇ ਹਿਸਾਬ ਨਾਲ ਸੁਧਾਰਦੇ ਆ। ਸੰਤ ਟਹਿਲ ਦਾਸ ਜੀ ਤੋਂ ਚਿਮਟਾ ਸੀ ਅਤੇ ਸੰਤਾਂ ਨੇ ਵੱਟ ਕੇ ਉਹਦੇ ਲੱਕ 'ਚ ਮਾਰਿਆ, ਪਿੱਠ 'ਚ ਮਾਰਿਆ, ਉਹਦੇ ਜ਼ਖਮ ਹੋ ਗਏ। ਉਹਨੇ ਫਿਰ ਚਰਨਾ ਛੱਡੇ, ਸੰਤਾਂ ਜਾਣ ਕੇ ਪਰਖ ਕੇ ਦੂਜੀ ਵਾਰੀ ਇੰਨੀ ਖਿੱਚ ਕੇ ਮਾਰਿਆ ਵੀ ਲਹੂ ਦੇ ਫੁਹਾਰੇ ਵਗ ਗਏ। ਸੰਤਾਂ ਨੇ ਮਨ 'ਚ ਸੋਚੀ ਕਿ ਚੱਲ ਦੇਖਦੇ ਕਿੱਡਾ ਕੁ ਮਰਦਾ। ਸੰਤ ਕਹਿੰਦੇ ਛੱਡ ਮੇਰੇ ਚਰਨ, ਤੂੰ ਦੁਸ਼ਟ ਆ, ਤੂੰ ਡਾਕੂ ਆ, ਤੂੰ ਚੋਰ ਆ, ਲੁਟੇਰਾ। ਉਹਨੇ ਫਿਰ ਨਾ ਛੱਡੇ, ਜਦੋਂ ਸੰਤਾਂ ਤੀਸਰੀ ਵਾਰੀ ਖਿੱਚ ਕੇ ਮਾਰਿਆ, ਸਾਰਾ ਸਰੀਰ ਲਹੂ ਲਹਾਨ ਹੋ ਗਿਆ। ਇਹ ਸੰਤਾਂ ਨੇ ਉਠਾ ਕੇ ਛਾਤੀ ਨਾਲ ਲਾ ਲਿਆ, ਕਹਿੰਦੇ ਜਾ ਮੈਂ ਤੇਰੇ ਪਿਛਲੇ ਤਿੰਨਾਂ ਜਨਮਾਂ ਦੇ ਪਾਪ ਕੱਟੇ, ਅੱਜ ਤੋਂ ਸਾਧ ਹੋਇਆ। ਬਸ ਉਸ ਮਿਲਣੀ ਦੇ ਵਿੱਚ ਇਹੋ ਜਿਹਾ ਜੀਵਨ ਪਲਟਿਆ। ਫਿਰ ਉਹਨਾਂ ਉਹ ਡਾਕੂ ਦਾ ਨਾਂ ਰੱਖਿਆ ਸੁਰਜਣ ਦਾਸ ਅਤੇ ਉਦਾਸੀ ਸੰਤ ਹੋਏ ਬੜੇ ਵੱਡੇ ਸੰਤ ਸੁਰਜਣ ਦਾਸ ਜੀ। ਅਤੇ ਉਹ ਫਿਰ ਕਿਤੇ ਕਿਤੇ ਵਜਤ ਜਦੋਂ ਆਉਂਦੇ ਸੀ, ਕਿਤੇ ਸਿਮਰਨ ਕਰਦੇ, ਬਾਣੀ ਪੜ੍ਹਦੇ, ਸੁਖਮਨੀ ਸਾਹਿਬ ਦਾ ਜਾਪ ਕਰਦੇ, ਜਪਜੀ ਸਾਹਿਬ ਦਾ ਅਭਿਆਸ ਕਰਦੇ, ਅਤੇ ਕਿਤੇ ਕਿਤੇ ਜਦੋਂ ਉਹਨਾਂ ਨੇ ਫਿਰ ਕਵਿਤਾ ਲਿਖਣੀ, ਫਿਰ ਉਹਨਾਂ ਇੱਕ ਕਵਿਤਾ ਲਿਖੀ ਸੀ, ਯਾਰੀ ਯਾਰੀ ਸਭ ਕੋਈ ਆਖੇ ਵਿਰਲਾ ਤੋੜ ਨਿਭਾਏ। ਰੱਬ ਨੂੰ ਮਿਲਣੂ ਤਾਂ ਸਾਰੇ ਤੜਫਦੇ ਨੇ, ਪਰ ਕੋਈ ਵਿਰਲਾ ਹੀ ਇਸ ਰਾਹ 'ਤੇ ਨਿਭੇਗਾ। ਲਾਵਣ ਸੌਖੀ ਅਤੇ ਚਾਵਣ ਭਾਰੀ, ਜਾਣੇ ਜੋ ਅਜਮਾਏ ਸਾਬਤ ਸਿਰਕ, ਜਿਨ੍ਹਾਂ ਦਾ ਸਦ ਹੀ ਸੋ ਯਾਰੀ ਫਲ ਪਾਏ। ਸੁਰਜਣ ਦਾਸ ਇਹ ਭਾਰੀ ਪਿਆਲਾ ਪੀ ਕੇ ਕੋਈ ਪਚਾਏ। ਤਾਂ ਐਸੇ ਕੌਣ ਹੈ? ਉਹ ਹੈ ਵਾਹਿਗੁਰੂ, ਜਿਹੜਾ ਸੋ ਸ੍ਰੇਸ਼ਟ ਬਨ ਬਣਾਉਣ ਦੇ ਵਿੱਚ ਚਤੁਰ ਹੈ। ਜੇ ਉਹ ਆਪਣੀ ਮੌਤ 'ਚ ਆ ਜੇ ਤਾਂ ਵੱਡੇ ਵੱਡੇ ਚੋਰਾਂ ਨੂੰ ਵੀ ਸਾਧ ਬਣਾ ਦਿੰਦਾ ਹੈ। ਕਿਆ ਹੰਸ ਕਿਆ ਬਗਲਾ, ਜਾ ਕੋ ਨਦਰ ਕਰੇ ਜੋ ਤਿਸ ਭਾਵੇ ਨਾਨਕਾ। ਕਾਗੋ ਹੰਸ ਕਰੇ ਤਾਂ ਦਸਵੇਂ ਪਾਤਸ਼ਾਹ ਕਹਿੰਦੇ ਐਸੇ ਵਾਹਿਗੁਰੂ ਜੀ ਨੂੰ ਨਮਸਤੰਗ, ਮੇਰੀ ਨਮਸਕਾਰ ਹੈ।